ਨਜ਼ਰੀਏ ਦੀ ਗੱਲ ਹੀ ਕਰ ਰਹੇ ਹਾਂ, ਆਪਾਂ ਖੂਬਸੂਰਤ ਚੀਜ਼ਾਂ ਦੀ ਗੱਲ ਕਰ ਰਹੇ ਹਾਂ, ਪਰ ਕਈ ਵਾਰੀ ਮਿੰਟੋ ਜੀ ਆਪਣੀਆਂ ਛੋਟੀਆਂ ਛੋਟੀਆਂ ਚੀਜ਼ਾਂ, ਛੋਟੀਆਂ ਛੋਟੀਆਂ ਹਰਕਤਾਂ ਵੀ ਕਹਿ ਲਈਏ, ਉਹ ਆਲੇ ਦੁਆਲੇ ਨੂੰ ਬਦਸੂਰਤ ਵੀ ਕਰ ਦਿੰਦੀਆਂ ਨੇ, ਖੂਬਸੂਰਤੀ ਨੂੰ ਖਰਾਬ ਵੀ ਕਰ ਦਿੰਦੀਆਂ ਨੇ। ਕੱਲ੍ਹ ਦੀ ਜਿਵੇਂ ਖਬਰ ਆ ਰਹੀ ਹੈ ਕਿ ਭਾਈ ਪਰਾਲੀ ਵਾਲਾ ਜਿਹੜਾ ਕੰਮ ਹੈ ਸਾੜ ਨਾਲੋਂ ਤਾਂ ਬਹੁਤ ਵੱਧ ਗਿਆ, ਬਹੁਤ ਸਾਰੇ ਮਾਮਲੇ ਨਵੇਂ ਦਰਜ ਹੋ ਗਏ ਅਤੇ ਧੂੰਆਂ ਧੋਰ ਵੀ ਬਹੁਤ ਹੋ ਗਿਆ। ਹਾਲਾਂਕਿ ਇਹਦੇ ਵਿੱਚ ਇੱਕ ਰਿਪੋਰਟ ਵੀ ਆ, ਉਹ ਕਹਿ ਰਿਹਾ ਕਿ ਭਾਈ 240 ਗੁਣਾ ਜਿਹੜਾ ਇਸ ਤੋਂ ਧੂੰਆਂ ਹੈ ਉਹ ਗੈਸ ਪਲਾਂਟਾਂ ਤੋਂ ਵੀ ਹੁੰਦਾ ਹੈ, ਇਕੱਲਾ ਪਰਾਲੀ ਦਾ ਨਹੀਂ। ਪਰ ਹੁਣ ਥਰਮਲ ਮੌਜੂਦਾ ਪਲਾਂਟ, ਤੌਰ 'ਤੇ ਜਿਹੜੇ ਹੈ ਥਰਮਲ ਨਾ, ਪਲਾਂਟ ਆ, ਜੀ, ਮੌਜੂਦਾ ਤੌਰ 'ਤੇ ਜਿਹੜੇ ਹੈ ਨਾ ਉਹ ਪਰਾਲੀ ਵਾਲਾ ਮੁੱਦਾ ਬਹੁਤ ਵੱਡਾ ਹੈ ਜੀ। ਦੇਖੋ ਮੌਜੂਦਾ ਸਮੇਂ ਦੇ ਵਿੱਚ ਪਰਾਲੀ, ਮੈਂ ਕਹਿੰਦਾ ਪਰਾਲੀ ਹੀ ਕਿਉਂ, ਮੌਜੂਦਾ ਸਮੇਂ 'ਚ ਸਾਰਾ ਇਨਵਾਇਰਮੈਂਟ ਹੀ ਤਾਂ ਇੱਕ ਚੈਲੇਂਜਿੰਗ ਸਥਿਤੀ 'ਚ ਹੈ ਨਾ ਜੀ, ਸਾਹਿਬ। ਤੁਸੀਂ ਦੇਖੋ ਕਿ ਜੇ ਅੱਜ ਦੀ ਤਾਰੀਖ ਦੇ ਵਿੱਚ ਦੇਖੀਏ ਤਾਂ ਇੰਡੀਆ ਬਾਰੇ ਮੈਂ ਅੱਗੇ ਤੁਹਾਨੂੰ ਕਿਹਾ ਕਿ ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈ ਪੂਰੇ ਮੁਲਕ ਦਾ, ਤੁਸੀਂ ਚੁੱਕ ਕੇ ਦੇਖ ਲਓ, ਕੋਈ ਭਾਗਾਂ ਵਾਲਾ ਏਰੀਆ ਹੋਊਗਾ ਜਿਹੜਾ ਏਅਰ ਕੁਆਲਿਟੀ ਇੰਡੈਕਸ ਤੁਹਾਨੂੰ ਬਹੁਤ ਅੱਛਾ ਦੱਸੇਗਾ। ਬਿਲਕੁਲ, ਜ਼ਿਆਦਾਤਰ ਜਿਹੜੇ ਏਅਰ ਕੁਆਲਿਟੀ ਇੰਡੈਕਸ ਨੇ ਉਹ ਖਤਰਨਾਕ ਹੀ ਆ, ਖਤਰਨਾਕ ਹੀ, ਬਿਲਕੁਲ। ਤਾਂ ਇਹ ਮੈਂ ਤਾਂ ਕਹਿੰਦਾ ਕਿ ਕੋਈ ਮਸਲਾ ਯਾਰ ਨਾ ਪੰਜਾਬ ਹਰਿਆਣੇ ਦਾ, ਨਾ ਲਹਿੰਦੇ ਚੜ੍ਹਦੇ ਪੰਜਾਬ ਦਾ ਹੈ, ਦਰਅਸਲ ਇਹ ਪੂਰੀ ਦੁਨੀਆ ਦਾ ਮਸਲਾ ਹੈ ਜੀ। ਅੱਛਾ, ਜਿਹੜੀ ਗੱਲ ਤੁਸੀਂ ਕੀਤੀ ਆ ਨਾ ਇਹ ਕਿ 240 ਗੁਣਾ ਜ਼ਿਆਦਾ ਰਿਪੋਰਟ ਆਈ ਆ, ਹੁਣ ਇਹਦੇ ਵਿੱਚ ਵੀ ਕੁਝ ਚੀਜ਼ਾਂ ਨੇ। ਅਡਾਨੀ ਦੇ ਪਾਵਰ ਪਲਾਂਟ ਆ, ਕੁਝ ਸਮਾਂ ਪਹਿਲਾਂ ਇਹ ਜਾ ਕੇ ਚੈੱਕ ਕਰਦੇ ਆ ਕਿ ਕੀ ਇਹਨਾਂ ਪਾਵਰ ਪਲਾਂਟਾਂ ਦੇ ਵਿੱਚ ਤੈਅ ਹੱਦ ਤੋਂ ਜ਼ਿਆਦਾ ਗੈਸਾਂ ਦੀ ਨਿਕਾਸੀ ਤੇ ਨਹੀਂ, ਜਿਵੇਂ ਸਲਫਰ ਵਗੈਰਾ ਜੀ। ਕਮਾਲ ਦੀ ਗੱਲ ਹੈ ਕਿ ਜਦੋਂ ਇਹ ਪਾਇਆ ਗਿਆ ਕਿ ਇਹਨਾਂ ਦੀ ਨਿਕਾਸੀ ਤੈਅ ਪੈਮਾਨੇ ਤੋਂ ਬਹੁਤ ਜ਼ਿਆਦਾ ਹੈ, ਤਾਂ ਸਰ ਉਹ ਪੈਮਾਨਾ ਹੀ ਬਾਅਦ 'ਚ ਬਦਲ ਦਿੱਤਾ ਗਿਆ ਸੀ। ਬਿਲਕੁਲ, ਉਹ ਪੈਮਾਨਾ ਹੀ ਬਦਲ ਦਿੱਤਾ ਗਿਆ ਸੀ ਸਮੱਸਿਆ ਇੰਡੀਆ ਦੀ, ਕਿ ਜਿੰਨਾ ਦਾ ਤੇ ਮੈਂ ਚੱਲਦਾ ਹੈ ਇਹ ਗੱਲ ਮਾਮਲਾ ਆਪਦੇ ਕੋਲੋਂ ਨਹੀਂ ਕਹਿ ਰਿਹਾ ਸਰ ਜੀ, ਇਹ ਬਕਾਇਦਾ ਇੱਕ ਕਮੇਟੀ ਬਣੀ ਸੀਗੀ ਜਿੱਥੇ ਜਾ ਕੇ ਇਹਨਾਂ ਨੇ 2024-25 ਤੱਕ ਉਹਨਾਂ ਚੀਜ਼ਾਂ ਨੂੰ ਬਹੁਤ ਹੱਦ ਤੱਕ ਕਾਬੂ ਕਰਨਾ ਸੀਗਾ, ਪਰ ਹੋਇਆ ਕਿ ਉਲਟਾ ਅਡਾਨੀ ਹੋਰਾਂ ਨੂੰ ਰਿਲੈਕਸੇਸ਼ਨ ਦਿੱਤੀ ਗਈ ਇਸ ਮਾਮਲੇ 'ਚ ਜੀ। ਤਾਂ ਇਹ ਗੱਲ ਸਾਫ਼ ਹੈ ਕਿਉਂਕਿ ਜੇ ਮੰਨ ਲਓ ਥਰਮਲ ਪਲਾਂਟਾਂ 'ਚੋਂ 240 ਗੁਣਾ ਜ਼ਿਆਦਾ ਪਰਾਲੀ ਤੋਂ ਇਸ ਤਰ੍ਹਾਂ ਦਾ ਪ੍ਰਦੂਸ਼ਣ ਨਿਕਲ ਰਿਹਾ, ਤਾਂ ਪਰਾਲੀ ਤਾਂ ਸਾਲ 'ਚ ਕੋਈ 10 ਦਿਨ 15 ਦਿਨ, ਹਾਲਾਂਕਿ ਮੈਂ ਇਹ ਨਹੀਂ ਕਹਿੰਦਾ ਕਿ ਪਰਾਲੀ ਸਾੜੋ ਯਾਰ, ਮੈਂ ਤਾਂ ਇਸ ਗੱਲ ਦੇ ਖਿਲਾਫ਼ ਹਾਂ, ਬਿਲਕੁਲ ਸਿੱਧੀ ਗੱਲ ਆ, ਕਿਉਂਕਿ 30 ਕਿੱਲੇ ਵਾਲਾ ਵੀ ਸਾੜ ਰਿਹਾ, 3 ਕਿੱਲੇ ਵਾਲਾ ਵੀ ਸਾੜ ਰਿਹਾ, 300 ਕਿੱਲੇ ਵਾਲਾ ਵੀ ਸਾੜ ਰਿਹਾ, ਕਿ ਘੱਟੋ ਘੱਟ ਕੋਈ ਤਾਂ ਹੋਵੇ ਕਿ ਹਾਂ ਯਾਰ ਉਹ ਥੋੜ੍ਹੇ ਪੈਸੇ ਲਾ ਸਕਦਾ, ਬਿਲਕੁਲ ਉਹੀ ਘੱਟ ਕਰੇ। ਮੈਂ ਕੋਈ ਇਹ ਨਹੀਂ ਕਹਿ ਰਿਹਾ ਕਿ ਬਈ ਪਰਾਲੀ ਸਾੜੋ ਫੂਕੋ ਜੀ, ਬਿਲਕੁਲ ਉਹ ਤਾਂ ਹੈ ਹੀ, ਠੀਕ ਹੈ ਜੀ, ਪਰ ਇਹ ਆ ਕਿ ਚਲੋ ਇਹ 10-20 ਦਿਨ ਦਾ ਸੰਕਟ ਆ, ਪਰ ਜਿਹੜੇ ਥਰਮਲ ਪਲਾਂਟ ਆ ਉਹ ਤੇ ਲਗਾਤਾਰ ਚੱਲਦੇ ਆ ਨਾ, ਲਗਾਤਾਰ ਚੱਲਦੇ ਆ ਜੀ ਜੀ, ਇਹੀ ਇਸ ਦੇਸ਼ ਦੀ ਕਹਿ ਲਓ ਕਿ ਕਾਰਨ ਤਾਂ ਕਈ ਨੇ, ਆਪਾਂ ਉਦੋਂ ਡੀਜ਼ਲ ਇੰਜਨਾਂ ਦੀ ਗੱਲ ਕੀਤੀ ਹਨਾ, ਉਹ ਤਾਂ ਹੈ ਹੀ ਆ ਬਹੁਤ ਹੁੰਦਾ ਹੈ, ਹਾਂਜੀ ਉਹ ਤਾਂ ਹੈ ਹੀ ਆ ਕਿ ਡੀਜ਼ਲ ਇੰਜਨ ਆਪਣੀ ਥਾਂ ਤੇ ਆ, ਜੋ ਮਤਲਬ ਉਸਾਰੀ ਹੁੰਦੇ ਆ, ਉਸਾਰੀ ਦੇ ਪ੍ਰੋਜੈਕਟ ਹੁੰਦੇ ਆ ਸਰ, ਉਹਦਾ ਵੀ ਪ੍ਰਦੂਸ਼ਣ ਹੁੰਦਾ, ਬਿਲਕੁਲ ਤੁਸੀਂ ਇਮਾਰਤਾਂ ਟੌਨੇ ਕਰਦੇ ਹੋ ਉਹ ਵੀ ਪ੍ਰਦੂਸ਼ਣ ਹੁੰਦਾ ਹੈ, ਬਿਲਕੁਲ ਪ੍ਰਦੂਸ਼ਣ ਕੋਈ, ਕਣਾਂ ਦੀ ਤੁਸੀਂ ਉਦੋਂ ਗੱਲ ਕੀਤੀ, ਹਾਂਜੀ ਪ੍ਰਦੂਸ਼ਣ ਕੋਈ ਇੱਕ ਕਿਸਮ ਦਾ ਨਹੀਂ ਹੈ, ਬਿਲਕੁਲ, ਤਾਂ ਓਵਰਆਲ ਹੀ ਮੇਰੇ ਤਾਂ ਕਹਿ ਲਓ ਕਿ ਵੀ ਜੋ ਮਾਇੰਡ ਦੇ ਵਿੱਚ ਗੱਲ ਆਉਂਦੀ ਆ ਉਹ ਇਹੋ ਆ ਕਿ ਦੁਨੀਆ ਭਰ ਦਾ ਇਹ ਸੰਕਟ ਹੈ, ਤੇ ਦੁਨੀਆ ਭਰ ਦੇ ਹੀ ਜਿਹੜੇ ਇਨਵਾਇਰਮੈਂਟਲ ਬੰਦੇ ਆ ਉਹਨਾਂ ਵਾਸਤੇ ਚੈਲੇਂਜਿੰਗ ਸਥਿਤੀ ਹੈ, ਤੇ ਦੁਨੀਆ ਭਰ ਦੀ ਹੀ ਪੋਲਿਟਿਕਸ ਨੂੰ, ਦੁਨੀਆ ਭਰ ਦੀ ਹੀ ਸੱਤਾ ਨੂੰ
ਇਹਦੇ ਹੱਲ ਵਾਸਤੇ ਕੁਲੈਕਟਿਵਲੀ ਵਧਣਾ ਵਧਣਾ ਚਾਹੀਦਾ। ਬਿਲਕੁਲ ਜੀ ਬਿਲਕੁਲ, ਫਿਰ ਹੀ ਇਹ ਚੀਜ਼ ਠੀਕ ਹੋ ਸਕਦੀ ਹੈ। ਮਿੱਤਰ ਅੱਜ ਦੱਸ ਰਹੇ ਨੇ ਕਿ ਭਾਈ ਆਵਾਜ਼ ਤੁਹਾਡੀ ਬਿਲਕੁਲ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ। ਸਾਡੇ ਪਿੰਡ ਵਿੱਚ ਕਹਿੰਦੇ ਅੱਗ ਲਾਉਣ ਦਾ ਕੋਈ ਕੇਸ ਨਹੀਂ ਹੈ, ਬਿਕਰ ਸਿੰਘ ਜੀ ਕਹਿ ਰਹੇ ਨੇ, ਬਹੁਤ ਸੋਹਣੀ ਗੱਲ ਹੈ ਜੇ ਇਸ ਤਰ੍ਹਾਂ ਆਪਾਂ ਮੈਨੇਜ ਕਰਦੇ ਹਾਂ, ਕਿਉਂਕਿ ਭਾਈ ਆਪਣੀਆਂ ਅਖਲਾਕੀ ਜ਼ਿੰਮੇਵਾਰੀਆਂ ਵੀ ਹੈਗੀਆਂ ਨੇ ਇਹ, ਆਪਾਂ ਹੀ ਮੈਨੇਜ ਕਰਨਾ ਹੌਲੀ ਹੌਲੀ, ਹੈ ਨਾ। ਦੇਖੋ ਜੀਣ ਦਾ ਤੇ ਮੁੜ ਕੇ ਭੱਜ ਜੀਣ ਦਾ ਜਿਹੜਾ ਨਾ ਫੰਡਾਮੈਂਟਲ ਰਾਈਟ ਹੈ ਬੰਦੇ ਦਾ ਜੀ, ਇਸ ਦੇਸ਼ ਦੇ ਵਿੱਚ ਸੈਲਫ ਡਿਫੈਂਸ ਦਾ ਜਿਹੜਾ ਹੈ ਨਾ ਉਹ ਅਧਿਕਾਰ ਇਸੇ ਕਰਕੇ ਮਿਲਿਆ ਹੈ ਕਿ ਜੇ ਕੋਈ ਚੜ੍ਹ ਕੇ ਆ ਜਾਵੇ ਤੁਹਾਡੇ ਤੇ, ਤੁਹਾਨੂੰ ਲੱਗਦਾ ਕਿ ਤੁਹਾਨੂੰ ਇਹ ਠੋਕ ਦਊਗਾ ਜੀ, ਤੇ ਤੁਸੀਂ ਉਹ ਤੋਂ ਪਹਿਲਾਂ ਉਹਨੂੰ ਠੋਕ ਸਕਦੇ ਹੋ ਜੀ, ਪਰ ਉਹ ਤੁਹਾਨੂੰ ਸਾਬਤ ਕਰਨਾ ਪਊਗਾ, ਸਥਾਪਿਤ ਕਰਨਾ ਪਊਗਾ ਕਿ ਤੁਹਾਡੀ ਜਾਨ ਨੂੰ ਖਤਰਾ ਸੀਗਾ। ਬਿਲਕੁਲ, ਇਸੇ ਕਰਕੇ ਕਿਉਂਕਿ ਜੀਣਾ ਤੁਹਾਡਾ ਮੂਲ ਅਧਿਕਾਰ ਹੈ ਤੇ ਇੱਥੇ ਇੱਥੇ ਸਾਡੇ ਜਿਉਣ ਦਾ ਮੂਲ ਅਧਿਕਾਰ ਜਿਹੜਾ ਹੈ ਨਾ ਉਹ ਇਸ ਕਦਰ ਹੈ ਕਿ ਲੈਂਸਟ ਦੀ ਰਿਪੋਰਟ ਆਈ ਸੀ ਅੱਜ ਤੋਂ 3-4 ਸਾਲ ਪਹਿਲਾਂ, ਮੇਰੇ ਹਾਲੇ ਵੀ ਲੈਪਟਾਪ 'ਚ ਪਈ ਹੋਊਗੀ। ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਇੰਡੀਆ ਤੇ ਚਾਈਨਾ 'ਚ, ਖਾਸ ਤੌਰ 'ਤੇ ਇੰਡੀਆ ਦੀ ਗੱਲ ਜੇ ਕਰੀਏ ਜੀ, ਤਾਂ ਪ੍ਰਦੂਸ਼ਣ ਦੇ ਨਾਲ, ਪ੍ਰਦੂਸ਼ਣ ਇਕੱਲਾ ਸਰ ਇਹ ਚੀਜ਼ਾਂ ਦਾ ਨਹੀਂ ਹੁੰਦਾ ਜਿਹੜਾ ਆਪਾਂ ਸਾਹਮਣੇ ਦੇਖ ਰਹੇ ਹਾਂ। ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਹੋਰ ਦੱਸਦਾ ਜੀ, ਮੇਰੀ ਮਾਂ ਸਾਰੀ ਜ਼ਿੰਦਗੀ ਪਾਥੀਆਂ ਬਾਲ ਕੇ, ਛਟੀਆਂ ਬਾਲ ਕੇ ਰੋਟੀ ਪਕਾਉਂਦੀ ਰਹੀ ਹੈ। ਬਿਲਕੁਲ, ਤੇ ਉਹਦੀਆਂ ਨਾਸਾਂ ਥਾਣੀ ਜੋ ਉਹਦੇ ਫੇਫੜਿਆਂ ਨੂੰ ਜਾਂਦਾ ਸੀ ਕਿ ਉਹ ਸ਼ਰਬਤ ਦੀ ਸੁਗੰਧ ਆ, ਉਹ ਵੀ ਪ੍ਰਦੂਸ਼ਣ। ਅੱਜ ਵੀ ਬਹੁਤ ਸਾਰੀਆਂ ਇੰਡੀਆ ਦੀਆਂ ਔਰਤਾਂ ਜਿਹੜੀਆਂ ਨੇ ਉਹ ਰੋਟੀ ਪਾਣੀ ਵੀ ਪ੍ਰਦੂਸ਼ਣ 'ਚ ਹੀ ਕਰਦੀਆਂ ਨੇ। ਬੇਸ਼ੱਕ ਮਜਬੂਰੀ ਹੈ ਉਹਨਾਂ ਦੇ ਕੋਲ, 1,000 ਰੁਪਈਆ ਹੈ ਨਹੀਂ ਗਾ ਗੈਸ ਭਰਾਉਣ ਜੀ ਜੀ। ਸੋ ਇਹ ਸਾਰੀਆਂ ਚੀਜ਼ਾਂ ਨੇ ਕਿ ਓਵਰਆਲ ਜੇ ਤੁਸੀਂ ਦੇਖੋਗੇ 1 ਮਿਲੀਅਨ ਤੋਂ ਵੀ ਜ਼ਿਆਦਾ ਬੰਦਾ ਜਿਹੜਾ ਹੈ ਨਾ ਸਾਡੇ ਇੰਡੀਆ 'ਚ, ਲੈਂਸਟ ਦੀ ਰਿਪੋਰਟ ਦਾ ਹਵਾਲਾ ਦੇ ਕੇ ਕਹਿ ਰਿਹਾ ਕਿ ਪ੍ਰਦੂਸ਼ਣ ਕਰਕੇ ਮਰ ਜਾਂਦਾ ਹੈ ਸਰ। ਜੀ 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 ਬਿਲਕੁਲ, ਇਹ ਸਮੱਸਿਆ ਤਾਂ ਹੈ ਮਿੰਟੂ ਜੀ, ਆਪਾਂ ਅੱਜ ਕੱਲ੍ਹ ਵੀ ਦੇਖ ਰਹੇ ਹਾਂ ਹਰ ਤੀਜੇ ਬੰਦੇ ਨੂੰ ਖਾਂਸੀ ਜ਼ੁਕਾਮ ਦੀ ਪ੍ਰੋਬਲਮ ਹੈ, ਬਰੀਥਿੰਗ ਦੀ ਪ੍ਰੋਬਲਮ ਹੋਈ ਪਈ ਹੈ। ਸੋ ਇਹ ਸਾਰੀਆਂ ਚੀਜ਼ਾਂ ਹੀ ਆ ਹੌਲੀ ਹੌਲੀ ਜਿਹੜੀਆਂ ਆਪਣੇ ਤੱਕ ਹੈ, ਅਤੇ ਮੈਨੂੰ ਲੱਗਦਾ ਆਉਣ ਵਾਲੀਆਂ ਪੀੜ੍ਹੀਆਂ ਵੇਲੇ ਤਾਂ ਮਿੰਟੂ ਜੀ ਹੋਰ ਵੀ ਵੱਧ ਜਾਣੀ ਹੈ ਇਸ ਵਿੱਚ ਜੀ। ਖੈਰ, ਬਹੁਤ ਸਾਰੇ ਦੋਸਤ ਜੁੜ ਚੁੱਕੇ ਨੇ ਜੀ, ਸਾਰਿਆਂ ਦਾ ਫਿਰ ਤੋਂ ਸਵਾਗਤ ਹੈ, ਅਤੇ ਪ੍ਰੋਗਰਾਮ ਨੂੰ ਸ਼ੇਅਰ ਕਰਦੇ ਰਹੋ, ਨਾਲ ਨਾਲ ਦੋਸਤਾਂ ਮਿੱਤਰਾਂ ਨੂੰ ਜੋੜਦੇ ਰਹੋ, ਫਿਰ ਆਪਾਂ ਗੱਲਾਂ ਬਾਤਾਂ ਅੱਗੇ ਨੂੰ ਤੋਰਦੇ ਹਾਂ। ਕਈ ਮਿੱਤਰ ਦੱਸ ਰਹੇ ਨੇ ਕਿ ਦਿੱਲੀ ਦੇ ਵਿੱਚ ਅੱਜ ਬੜਾ ਹੈਗਾ ਏ ਕਿ ਉਹ ਲੈਵਲ, ਬਿਲਕੁਲ ਜੀ ਇਹ ਲੈਵਲ ਅੱਜ ਕਾਫੀ ਵਧਿਆ ਹੋਇਆ ਦਿੱਲੀ ਦੇ ਵਿੱਚ ਵੀ, ਅਤੇ ਹੋਰ ਵੀ ਬਹੁਤ ਥਾਵਾਂ ਤੋਂ ਰਿਪੋਰਟ ਆ ਰਹੀ ਸੀ। ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਪਾਂ ਚੱਲ ਗਏ। ਖਬਰ ਲਾਰੈਂਸ ਬਿਸ਼ਨੋਈ ਦੇ ਭਰਾ ਦੀ ਗ੍ਰਿਫਤਾਰੀ ਦੀ ਆ ਰਹੀ ਸੀ, ਕਹਿੰਦੇ ਅਮੈਰੀਕਾ ਦੇ ਵਿੱਚ ਗ੍ਰਿਫਤਾਰੀ ਹੋ ਗਈ ਹੈ, ਪਰ ਉਹਦੇ ਵਿੱਚ ਕੋਈ ਪੁਖਤਾ ਅਜੇ ਕੋਈ ਰਿਪੋਰਟ ਨਹੀਂ ਆਈ, ਉੱਥੋਂ ਦਾ ਸਰਕਾਰ ਨੇ ਵੀ ਕੋਈ ਪੁਖਤਗੀ ਉਸ ਚੀਜ਼ ਦੀ ਦਿੱਤੀ ਨਹੀਂ ਹੈਗੀ। ਇਹਦੇ 'ਚ ਕੀ ਕਿੰਨਾ ਕੁ ਸੱਚ ਹੈ ਜੀ, ਕਿੰਨਾ ਕੁ ਅਜੇ ਸਪਸ਼ਟ ਨਹੀਂ ਹੈ ਪੂਰੀ ਗੱਲ ਇਹ? ਦੇਖੋ, ਲਾਰੈਂਸ ਵਾਲੀ ਜਿਹੜੀ ਗੱਲ ਹੈ ਨਾ, ਥੋੜ੍ਹੀ ਜਿਹੀ ਮੈਂ ਤੁਹਾਨੂੰ ਜੋੜ ਦੇਵਾਂ, ਤੁਸੀਂ ਉਸਦੇ ਭਰਾ ਦੀ ਗੱਲ ਕੀਤੀ ਹੈ ਜੀ, ਇਹਨਾਂ ਦਾ ਪਿੰਡ ਕੋਈ ਮੇਰੇ ਤੋਂ ਜ਼ਿਆਦਾ ਦੂਰ ਨਹੀਂ ਹੈ ਜੀ, ਬਿਲਕੁਲ ਨੇੜੇ ਨੇੜੇ ਪਿੰਡ ਨੇ ਸਾਡੇ। ਇੱਕ ਤਾਂ ਐਵੇਂ 8-8 ਜਿਹੜੀਆਂ ਮਾਰੀ ਜਾਂਦੇ ਆ ਕਿ ਲਾਰੈਂਸ ਹੋਰਾਂ ਦਾ ਬਾਪ ਜਿਹੜਾ ਸੀਗਾ ਉਹ ਪੁਲਿਸ ਵਾਲਾ ਸੀ, ਐਸਾ ਹੈ ਸੀਗਾ, ਇਹ ਬਿਲਕੁਲ ਝੂਠ ਆ। ਉਹ ਦਿੱਲੀ 'ਚ ਬੈਠੇ, ਬੰਬੇ 'ਚ ਬੈਠੇ ਪੱਤਰਕਾਰ ਜਿਹੜੇ ਆ ਨਾ ਉਹ ਐਵੇਂ ਹੀ ਧੁੱਕੇ ਮਾਰੀ ਜਾਂਦੇ ਆ, ਐਸਾ ਕੁਛ ਨਹੀਂ। ਇਹਨਾਂ ਕੋਲ 100-125 ਕਿੱਲਾ ਜ਼ਮੀਨ ਜ਼ਰੂਰ ਹੈ, ਸੱਚ ਆ ਜੀ। ਇਹਨਾਂ ਦੇ ਬਹੁਤ ਸਾਰੇ ਰਿਸ਼ਤੇਦਾਰ IB ਤੋਂ ਲੈ ਕੇ ਜੁਡੀਸ਼ਰੀ 'ਚ ਅਧਿਕਾਰੀ ਰਹੇ ਆ ਜਾਂ ਹੈਗੇ ਵੀ ਹੈਗੇ ਜੀ, ਇਹ ਦੂਸਰਾ ਸੱਚ ਆ। ਅਤੇ ਤੀਸਰੀ ਗੱਲ ਇਹ ਆ ਕਿ ਜਿਹੜਾ ਅਨਮੋਲ ਬਿਸ਼ਨੋਈ ਬਾਰੇ ਇਹ ਸਾਰੀ ਗੱਲ ਤੁਸੀਂ ਕਰ ਰਹੇ ਹੋ ਜੀ, ਅਨਮੋਲ ਬਿਸ਼ਨੋਈ 'ਤੇ ਸ਼ੁਰੂ 'ਚ 12 'ਚ ਹੀ ਸ਼ਾਇਦ ਮੁਕੱਦਮਾ ਪੈ ਗਿਆ ਸੀ ਇੱਕ ਪਹਿਲਾਂ ਜੀ ਕਹਿ ਰਹੇ, ਉਸ ਤੋਂ ਬਾਅਦ ਅਨਮੋਲ ਨੂੰ ਬਚਾਉਣ ਵਾਸਤੇ, ਕਿਉਂਕਿ ਲਾਰੈਂਸ 'ਤੇ ਗਾਂ ਟੱਪ ਗਿਆ ਠੀਕ ਹੈ ਜੀ,
ਉਹਦਾ ਵੀ ਇੱਕ ਕਾਰਨ ਆ, ਇਹਦੇ ਕਜ਼ਨ ਬ੍ਰਦਰ ਦਾ ਕਤਲ ਹੋਇਆ, ਦੁਸ਼ਮਣੀ ਵੱਧ ਗਈ।